husband and wife getting operated together on the same day. Bilateral knee replacement, robotic. ਹਾਂਜੀ ਕੀ ਹਾਲ ਹੈ ਹੁਣ ਦੱਸੋ ਬਾਤ ਤੁਹਾਡੀ ਕਿਰਪਾ ਦੇ ਨਾਲ ਸਤਿ ਸ਼੍ਰੀ ਅਸੀਂ ਅਕਾਲ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਠੀਕ ਰਿਹਾ ਠੀਕ ਰਿਹਾ ਜੀ ਅਸੀਂ ਬਹੁਤ ਵਧੀਆ ਅਰੇ ਕੀ ਬਾਤ ਐਸਾ ਜਿਹਾ ਮੈਂ ਟ੍ਰੀਟਮੈਂਟ ਕਿਤੇ ਵੀ ਦੇਖਿਆ ਸਟਾਫ ਨੇ ਤੇ ਕਿਸੇ ਟ੍ਰੀਟਮੈਂਟ ਦੇਖੀ ਮੈਂ ਕਈ ਹਸਪੀਟਲਾਂ 'ਚ ਗਿਆ ਕੀ ਬਾਤ ਨੇ ਇਹ ਜੀ ਮੈਨੂੰ ਸਟਾਫ ਕੀ ਬਾਤ ਐਸ ਡਾਕਟਰ ਸਾਹਿਬ ਐਜ ਇੰਟੈਲੀਜੈਂਟ ਵੈਰੀ ਇੰਟੈਲੀਜੈਂਟ ਅਰੇ ਕੀ ਬਾਤ ਅਸੀਂ ਹੋਰ ਕੀ ਦੁਆ ਦੇ ਸਕਦੇ ਹਾਂ ਬਿਲਕੁਲ ਅੱਛਾ ਸਾਡੇ ਵੱਲੋਂ ਉਹਨਾਂ ਤੁਹਾਨੂੰ ਹੈਪੀ ਬੰਦੀ ਸ਼ੋ ਹੈਪੀ ਅਰੇ ਕੀ ਬਾਤ ਹੈ ਥੈਂਕ ਯੂ ਬਾਬਾ ਜੀ ਥੈਂਕ ਯੂ ਬਾਬਾ ਜੀ ਘਰ ਦਾ ਨਾਮ ਸੈਰ ਸੁਰ ਕਰੋ ਸੈਰ ਕਰਨੀ ਹੈ ਸਾਈਕਲਿੰਗ ਕਰਨੀ ਹੈ ਠੀਕ ਹੈ 5 ਦਿਨ ਬਾਅਦ ਖਾਣਾ ਪੰਜ ਦਿਨ ਫਿਰ ਅਸੀਂ ਆਵਾਂਗੇ ਤੁਹਾਡੇ ਯੈਸ ਠੀਕ ਹੈ ਚੰਗਾ ਅਰੇ ਉਹ ਆਪੇ ਹਿਸਾਬ ਲਾ ਲਿਓ ਅੱਜ ਗਏ ਤਾਂ 5 ਦਿਨ ਤੋਂ ਅੱਜ 2-3 ਤਰੀਕ ਹੋ ਜਾਏ ਉਹ ਜਿਹੜੇ ਵੀ ਤਰੀਕ ਹੋਈ ਆਪੇ ਆ ਜਾਓ ਚੰਗਾ ਸਤਿ ਸ਼੍ਰੀ ਅਕਾਲ ਬਾਏ ਬਾਏ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ